ਬਠਿੰਡਾ ਦੇ ਰੁਕ ਕਰਾਂਗੇ ਜਿੱਥੇ ਆਵਾਰਾ ਕੁੱਤਿਆਂ ਦਾ ਕਹਿਰ ਲਗਾਤਾਰ ਜਾਰੀ ਹੈ। ਰੋਜ਼ਾਨਾ 10 ਤੋਂ 12 ਲੋਕ ਆਵਾਰਾ ਕੁੱਤਿਆਂ ਦਾ ਸ਼ਿਕਾਰ ਹੋ ਰਹੇ ਨੇ। ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ, ਪਿਛਲੇ 1 ਮਹੀਨੇ ਦੇ ਵਿੱਚ 350 ਤੋਂ ਵੱਧ ਮਾਮਲੇ ਸਾਹਮਣੇ ਆਏ ਨੇ। ਸਰਕਾਰੀ ਹਸਪੀਟਲ ਦੇ ਵਿੱਚ ਪਹੁੰਚਦੇ ਨੇ ਕੁੱਤਿਆਂ ਵੱਲੋਂ ਵੱਢੇ ਜਾਣ ਦੇ ਜਿਹੜੇ ਮਾਮਲੇ ਨੇ ਉਹ ਲਗਾਤਾਰ ਵੱਧਦੇ ਜਾ ਰਹੇ ਨੇ। ਲੋਕਾਂ ਨੇ ਸਰਕਾਰ ਅਤੇ ਪ੍ਰਸ਼ਾਸਨ ਤੋਂ ਕਾਰਵਾਈ ਦੀ ਮਦਦ ਮੰਗੀ ਹੈ, ਕਿਉਂਕਿ ਗਲੀਆਂ ਦੇ ਵਿੱਚ ਜਦੋਂ ਅਕਸਰ ਬੱਚੇ ਖੇਡਦੇ ਨੇ ਤੇ ਆਵਾਰਾ ਕੁੱਤੇ ਉਹਨਾਂ ਨੂੰ ਆਪਣਾ ਸ਼ਿਕਾਰ ਬਣਾ ਲੈਂਦੇ ਨੇ। ਨਗਰ ਨਿਗਮ ਦੇ ਅਧਿਕਾਰੀ ਦਾ ਬਿਆਨ ਵੀ ਸਾਹਮਣੇ ਆਇਆ ਕਿ 21 ਫਰਵਰੀ ਸਾਲ 2024 ਤੋਂ ਨਸਬੰਦੀ ਦਾ ਕੰਮ ਰੋਕਿਆ ਗਿਆ ਸੀ। ਨਵੀਂ ਬਿਲਡਿੰਗ ਦੀ ਉਸਾਰੀ ਦੇ ਲਈ ਐਨੀਮਲ ਵੈਲਫੇਅਰ ਬੋਰਡ ਨੇ ਮਨਜ਼ੂਰੀ ਨਹੀਂ ਦਿੱਤੀ। ਅਧਿਕਾਰੀਆਂ ਨੇ ਇਸ ਸੰਬੰਧੀ ਜਾਣਕਾਰੀ ਵੀ ਦਿੱਤੀ ਹੈ, ਪਰ ਕਾਫੀ ਜ਼ਿਆਦਾ ਪਰੇਸ਼ਾਨੀ ਲੋਕਾਂ ਨੂੰ ਉਸ ਵੇਲੇ ਹੋ ਜਾਂਦੀ ਹੈ ਜਦੋਂ ਉਹਨਾਂ ਦੇ ਮਾਸੂਮ ਬੱਚਿਆਂ ਨੂੰ ਕੁੱਤੇ ਨੋਚ ਖਾਂਦੇ ਨੇ। ਚਾਹੇ ਉਹ ਬਜ਼ੁਰਗ ਹੋਣ, ਨੌਜਵਾਨਾਂ ਦੇ ਉੱਪਰ ਵੀ ਇੱਕ ਬਕਾਇਦਾ ਇੱਕ ਕੁੱਤਿਆਂ ਦਾ ਜਿਹੜਾ ਝੁੰਡ ਹੈ ਅਕਸਰ ਹਮਲਾ ਕਰ ਦਿੰਦੇ ਨੇ। ਕਈ ਤਰੀਕੇ ਦੇ ਨਾਲ ਗੰਭੀਰ ਰੂਪ ਤੌਰ 'ਤੇ ਜ਼ਖਮੀ ਵੀ ਇਹਨਾਂ ਕੁੱਤਿਆਂ ਦੇ ਵੱਲੋਂ ਕਰ ਦਿੱਤਾ ਜਾਂਦਾ। ਇਲਾਕਿਆਂ ਵਾਸੀ ਵੀ ਕਾਫੀ ਜ਼ਿਆਦਾ ਪਰੇਸ਼ਾਨ ਨੇ। ਤਾਂ ਰੋਜ਼ਾਨਾ 10 ਤੋਂ 12 ਲੋਕ ਜਿਹੜੇ ਨੇ ਆਵਾਰਾ ਕੁੱਤਿਆਂ ਦਾ ਸ਼ਿਕਾਰ ਹੋ ਰਹੇ ਨੇ ਮਹਿਜ਼ 1 ਮਹੀਨੇ ਦੇ ਵਿੱਚ, ਜੋ ਡਾਟਾ ਸਾਹਮਣੇ ਆਇਆ ਕਿ 350 ਤੋਂ ਵੱਧ ਮਾਮਲੇ ਜਿਹੜੇ ਨੇ ਉਹ ਦਰਜ ਕੀਤੇ ਗਏ ਨੇ, ਜਿਹੜੇ ਸਰਕਾਰੀ ਹਸਪੀਟਲ ਦੇ ਵਿੱਚ ਕੁੱਤੇ ਦੇ ਵੱਢੇ ਜਾਣ ਤੋਂ ਬਾਅਦ ਇਲਾਜ ਲਈ ਪਹੁੰਚਦੇ ਨੇ। ਲੋਕ ਫਿਲਹਾਲ ਸਰਕਾਰ ਤੇ ਪ੍ਰਸ਼ਾਸਨ ਤੋਂ ਮੰਗ ਕਰ ਰਹੇ ਨੇ ਕਿ ਕੁਝ ਮਸਲੇ ਦਾ ਹੱਲ ਕੀਤਾ ਜਾਵੇ ਤਾਂ ਜੋ ਲੋਕ ਪਰੇਸ਼ਾਨ ਨਾ ਹੋਣ। ਹੁਣ ਜਿਹੜੇ ਹੱਡਾ ਰੋਲੀ ਦੇ ਵਿੱਚ ਮਾਸ ਮਿੱਟੀ ਕੁੱਤੇ ਖਾਂਦੇ ਸੀ ਉਹ ਕੁੱਤੇ ਆਵਾਰਾ ਹੋ ਗਏ, ਉਹਨਾਂ ਨੂੰ ਪੇਟ ਭਰਨ ਨੂੰ ਕੁਝ ਮਿਲਦਾ ਨਹੀਂ ਤੇ ਹੈ ਉਹ ਮਾਸਾਹਾਰੀ ਬਣੇ ਹੋਏ। ਦੂਸਰੀ ਗੱਲ ਜਿਹੜੀਆਂ ਨਸਲਾਂ ਕੁੱਤਿਆਂ ਦੀਆਂ ਇਹ ਹੋਰ ਆ ਗਈਆਂ, ਮਾਸਾਹਾਰੀ ਆ ਗਏ ਸਾਰੇ ਇਹ। ਜਿਹੜੇ ਸਾਡੇ ਲੋਕਾਂ ਦੀਆਂ ਰਹਿਸ਼ਾਂ ਇਹ ਦੂਰ ਖੇਤਾਂ ਦੇ ਵਿੱਚ ਹੋ ਗਈਆਂ ਤੇ ਖੇਤਾਂ ਦੇ ਵਿੱਚੋਂ ਅਸੀਂ ਕਾਫੀ ਹੱਦ ਤੱਕ ਦੇਖਿਆ ਛੋਟੇ ਛੋਟੇ ਬੱਚੇ ਜਿਹੜੇ ਸਕੂਲੋਂ ਆਉਂਦੇ ਆ ਉਹ ਦੁਪਹਿਰ ਦਾ ਸਮਾਂ ਹੁੰਦਾ ਤੇ ਉਦੋਂ ਮੁਸ਼ਕਲਾਂ ਫਿਰ ਉਹ ਆਉਂਦੀਆਂ ਜਦੋਂ ਆਵਾਰਾ ਕੁੱਤੇ ਭੁੱਖੇ ਬੈਠੇ ਹੁੰਦੇ ਆ ਤੇ ਬੱਚੇ ਸਕੂਲਾਂ ਤੋਂ ਆਪਣੇ ਘਰ ਨੂੰ ਜਾਂਦੇ ਆ ਤੇ ਰਸਤੇ ਦੇ ਵਿੱਚ ਉਹਨਾਂ ਨੂੰ ਕੁੱਤੇ ਆ ਜਿਹੜੇ ਉਹ ਨੋਚ ਦਿੰਦੇ ਆ। ਇਹ ਕੁੱਤਿਆਂ ਤੋਂ ਬਹੁਤ ਦੁਖੀ ਹੈ ਜੀ, ਅਸੀਂ ਵਾਰਡ ਆ ਕੇ ਰੱਖਦੇ ਨਿੱਕੇ ਜਵਾਕਾਂ ਨੂੰ ਕੁੱਤੇ ਨੋਚ ਪੈਂਦੇ ਜੀ, ਕੁੱਤੇ ਬਹੁਤ ਭੈੜੇ ਆ ਜੀ, ਵਾਰ ਵੂਰਡ ਆ ਕੇ ਰੱਖਦੇ ਸਾਰੇ ਪਿੰਡਾਂ 'ਚ। ਦੇਖੋ ਅਗਰ ਮੈਂ ਪਿਛਲੇ ਕੁਛ ਮਹੀਨਿਆਂ ਦੀ ਗੱਲ ਕਰਾਂ ਤਾਂ ਲਗਭਗ 250 ਤੋਂ 300 ਜਿਹੜਾ ਮਰੀਜ਼ ਹੈ ਉਹ ਡੌਗ ਬਾਈਟ ਨਾਲ ਸਾਡੇ ਹਸਪਤਾਲ ਦੇ ਵਿੱਚ ਆ ਰਹੇ, ਜਿਨ੍ਹਾਂ 'ਚੋਂ ਹਰ ਤਰ੍ਹਾਂ ਦੇ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ, ਬੱਚਿਆਂ ਦੀ ਗਿਣਤੀ ਜ਼ਰੂਰ ਜ਼ਿਆਦਾ ਹੈ ਪਰ ਹਰ ਉਮਰ ਦੇ ਬੱਚੇ, ਹਰ ਉਮਰ ਦੇ ਜਿਹੜੇ ਮਰੀਜ਼ ਨੇ ਉਹ ਸਾਡੇ ਕੋਲ ਆ ਰਹੇ ਨੇ ਅਤੇ ਅਸੀਂ ਮਰੀਜ਼ਾਂ ਨੂੰ ਇਹ ਅਵੇਅਰ ਵੀ ਕਰਦੇ ਹਾਂ ਕਿ ਜਦੋਂ ਵੀ ਖਾਸ ਕਰਕੇ ਵੈਸੇ ਤਾਂ ਕੋਈ ਵੀ ਕੁੱਤਾ ਚਾਹੇ ਪੈਟ ਡੌਗ ਹੈ ਚਾਹੇ ਆਵਾਰਾ ਕੁੱਤਾ ਹੈ ਅਗਰ ਉਹ ਕੱਟ ਲੈਂਦਾ ਤਾਂ ਇਮੀਡੀਏਟਲੀ ਹਸਪਤਾਲ ਦੇ ਵਿੱਚ ਆਇਆ ਜਾਵੇ। 24 ਘੰਟੇ ਜਿਹੜੀ ਰੇਬੀ ਦੀ ਐਂਟੀ ਰੇਬੀ ਵੈਕਸੀਨ ਹੈ ਉਹ ਸਾਡੇ ਹਸਪਤਾਲ ਦੇ ਵਿੱਚ ਅਵੇਲੇਬਲ। ਨਗਰ ਨਿਗਮ ਦੇ ਕੰਮ ਕਰਨ ਤੋਂ ਬਾਅਦ ਇਹਨਾਂ ਦੇ ਵਿੱਚੋਂ 3283 ਕੁੱਤਿਆਂ ਦੀ ਨਸਬੰਦੀ ਕਰਵਾਈ ਗਈ ਸੀ। ਉਸ ਤੋਂ ਬਾਅਦ 2023 ਦੇ ਨਵੇਂ ਰੂਲਾਂ ਅਨੁਸਾਰ ਦੁਬਾਰਾ ਕਰਵਾਇਆ ਗਿਆ ਸਰਵੇ। 21 ਫਰਵਰੀ ਨੂੰ ਇਹ ਪ੍ਰੋਗਰਾਮ ਬੰਦ ਕਰਨਾ ਪਿਆ ਕੁਛ ਟੈਕਨੀਕਲ ਰੀਜ਼ਨ ਦੀ ਵਜ੍ਹਾ ਨਾਲ, ਜਿਹਦੇ ਵਿੱਚ ਪ੍ਰੋਜੈਕਟ ਅਪਰੂਵਲ ਮੈਂਡੇਟਰੀ ਸੀ, ਉਹ ਐਨੀਮਲ ਵੈਲਫੇਅਰ ਬੋਰਡ ਆਫ ਇੰਡੀਆ ਵੱਲੋਂ ਮਿਲਣੀ ਸੀ, ਉਹਦੇ ਵਾਸਤੇ ਅਪਲਾਈ ਕੀਤਾ ਹੋਇਆ। ਜਲਦੀ ਉਹਨਾਂ ਦੀ ਟੀਮ, ਕੱਲ੍ਹ ਉਹਨਾਂ ਦੀ ਲੈਟਰ ਆਈ ਹੈ, ਜਲਦੀ ਉਹਨਾਂ ਦੀ ਟੀਮ ਵਿਜ਼ਿਟ ਕਰੇਗੀ ਔਰ ਨਵੇਂ ਸੈਂਟਰ ਵਾਸਤੇ ਉਹ ਅਪਰੂਵਲ ਜਿਵੇਂ ਹੀ ਮਿਲਦੀ ਹੈ ਨਾਲ ਦੀ ਨਾਲ ਕੰਮ ਸ਼ੁਰੂ।